ਨਮਸਕਾਰ ਦੋਸਤੋ, ਕੀ ਹਾਲ ਚਾਲ ਨੇ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ 'ਤੇ ਸਰ ਜੀ ਬਲੌਗਸ 'ਤੇ। ਮੇਰੇ ਜਿਹੜੇ ਵੀ ਯੂਟਿਊਬ ਫੈਮਿਲੀ ਦੇ ਦੀਕਸ਼ਾ ਜੀ, ਨਿਸ਼ਾ ਜੀ, ਨਵ ਜੀ ਅਤੇ ਆਪਣੇ ਆਪਣੇ ਅਮਨਪ੍ਰੀਤ ਜੀ, ਰੀਨਾ ਜੀ, ਮੇਗਾ ਜੀ, ਆਪਣੇ ਸਿਮਰਨ ਜੀ, ਸਨੇਹਾ ਜੀ ਅਤੇ ਆਪਣੇ ਜਿਹੜੇ ਹੈਗੇ ਨੇ ਖਾਸ ਭਾਅ ਜੀ ਆਪਣੇ ਸਨੀ ਜੀ, ਧੰਨਵਾਦ ਤੁਹਾਡਾ ਦਿਲ ਦਿਲੋਂ ਜਿਹੜੇ ਮੈਨੂੰ ਇਸ ਟਾਈਮ ਦੇਖ ਰਹੇ ਨੇ। ਦਿਲ ਪਿਰ ਢਿੱਲੋ ਭਾਅ ਜੀ, ਗਾਣਾ ਆਇਆ 2 ਮਿੰਟ ਪਹਿਲਾਂ, ਜਿਸ ਗਾਣੇ ਦਾ ਨਾਂ ਹੈਗਾ ਆ ਜੀ ਦੁਸ਼ਮਣੀ। ਦੁਸ਼ਮਣੀ ਤੁਹਾਨੂੰ ਪਤਾ, ਦੁਸ਼ਮਣੀ ਫਿਲਮ ਨਹੀਂ ਬੋਲੀਵੁੱਡ ਦੀ, ਆਪਾਂ ਸ਼ਤਰੂਗਨ ਵਾਲੀ ਫਿਲਮ ਨਹੀਂ, ਦੁਸ਼ਮਣੀ ਗਾਣਾ ਆਇਆ ਗਿਆ ਆ। ਅਤੇ ਸੁਣੋ ਤੁਸੀਂ ਗਾਣੇ ਦਾ ਬੋਲ, ਅਤੇ ਤੁਹਾਨੂੰ ਸੱਚ ਦੱਸ ਦਿਆ ਗਾਣੇ ਦਾ ਕੀ ਮਤਲਬ ਆ, ਕਾਹਤੋਂ ਕੱਢਿਆ ਗਿਆ, ਕਿਹਦੇ ਲਈ ਕੱਢਿਆ ਗਿਆ ਅਤੇ ਕੀ ਚੱਕਰ ਆ। ਸੁਣੋ ਪਹਿਲਾਂ ਗਾਣਾ। ਫੁੱਲਾਂ ਨੇ ਚਾਰ ਲੈ ਲਈਆਂ, ਸ਼ਹਿਰਾਂ ਵਿੱਚ ਆਈ ਜਾਂਦੀਆਂ ਨੇ ਪਹਿਲੀਆਂ, ਦੁਸ਼ਮਣੀ ਤੇ ਪੈਗ ਵਿੱਚ ਕੋਲ ਨਹੀਂ ਕੋਈ, ਜਦੋਂ ਸਬੱਬ ਬਣੇ ਪੀ ਲੈਂਦੇ ਹਾਂ। ਪੈਗ ਤੇ ਦੁਸ਼ਮਣੀ ਵਿੱਚ ਠੀਕ ਹੈ ਜੀ, ਕਹਿੰਦੇ ਪੈਗ ਤੇ ਦੁਸ਼ਮਣੀ ਵਿੱਚ ਘੋਲ ਨਹੀਂ ਕੋਈ, ਜਦੋਂ ਸਵੱਬ ਬਣੇ ਪੀ ਲੈਂਦੇ ਆ ਜੀ। ਓਏ ਪੈਗ ਬਣਾ ਓਏ, ਉਹ ਭਰਾਵਾ ਉਹ ਪੈਗ ਬਣਾਈ ਓਏ, ਦੋ ਬਣਾ ਲਿਆ ਕੱਪੜਾ ਕਿ ਮੇਰਾ, ਆਹ ਚੀਜ਼ ਆ ਯਾਰ, ਜਦੋਂ ਸਵੱਬ ਮਿਲੇ ਪੀ ਲੈਂਦੇ ਆ ਠੀਕ ਹੈ ਜੀ। ਤਾਂ ਦਿਲਪ੍ਰੀਤ ਢਿੱਲੋਂ ਭਾਅ ਜੀ ਕਹਿੰਦੇ ਨੇ ਕਿ ਪਿਆਰ ਨਾਲ ਕੋਈ ਜਾਨ ਮੰਗ ਲਏ ਅਤੇ ਗੁੱਸੇ ਦੇ ਨਾਲ, ਤਾਂ ਆੜੀ ਮੈਂ ਇੱਦਾਂ ਦੀ ਪਾਉਂਦਾ ਨਾ, ਮੈਂ ਬਖਸ਼ਦਾ ਨਹੀਂ ਹੁੰਦਾ ਕਿਸੇ ਨੂੰ। ਤਾਂ ਭਾਅ ਜੀ ਨੇ ਸਾਫ਼ ਸਾਫ਼ ਇਹ ਗੱਲ ਕੀਤੀ ਹੋਈ ਆ। ਬਾਕੀ ਦੋਸਤੋ ਤੁਹਾਨੂੰ ਗਾਣੇ ਸੱਚ ਦੱਸਦੇ ਕਿ ਗਾਣੇ ਵਿੱਚ ਭਾਅ ਜੀ ਕੀ ਕਹਿ ਰਹੇ ਨੇ। ਭਾਅ ਜੀ ਕਹਿ ਰਹੇ ਨੇ ਕਿ ਮਿੱਤਰਾਂ ਦੀ ਜਾਨ ਅਤੇ ਮਿੱਤਰਾਂ ਦੀ ਜਿਹੜੀ ਚਾਲ ਆ, ਉਹ ਅਸੀਂ ਕਦੀ ਵੀ ਕਿਸੇ ਨੂੰ ਦੱਸਦੇ ਨਹੀਂ, ਅਤੇ ਪੈਸਾ ਖੁੱਲ੍ਹਾ ਕਮਾਉਂਦੇ ਹਾਂ ਅਤੇ ਖੁੱਲ੍ਹਾ ਉਡਾਉਂਦੇ ਹਾਂ ਬਿੱਲ ਦੇਖ ਕੇ। ਮੰਨ ਲਓ ਮਹਿਕ ਮੈਂ ਅਤੇ ਮੇਰੇ ਯਾਰ ਬਹਿ ਗਏ, ਬਿੱਲ ਦੇਖ ਕੇ 1200 ਬਣ ਗਿਆ, ਜੇਬ 'ਚ 2000 ਰੁਪਈਆ, 1200 ਲੱਗ ਗਿਆ, 800 ਬਚ ਗਿਆ, ਤਾਂ ਉਹ ਚੀਜ਼ ਦੇਖ ਕੇ ਆਪਾਂ ਘਬਰਾਉਂਦੇ ਨਹੀਂ। ਤਾਂ ਭਾਈ ਨੇ ਇਹ ਚੀਜ਼ ਸਾਫ਼ ਗਈ ਹੋਈ ਆ, ਬਹੁਤ ਵਧੀਆ ਲਾਈਨ ਹੈ, ਬਹੁਤ ਵਧੀਆ ਗੱਲਬਾਤ ਆ। ਗਾਣੇ ਦਾ ਯਾਰ ਤੁਸੀਂ ਕਿੱਦਾਂ ਦੀ ਗੱਲਬਾਤ ਕਰਦੇ, ਆਹ ਬੋਲ ਵੀ ਸੁਣੋ। ਅਰੇ ਜੀ ਦੀ ਵੀ ਸਪੋਰਟ ਕਰਦਾ, ਜੱਟ ਵਿਗੜਿਆਂ ਵੈਲੀਆਂ ਨੂੰ ਲੋਟ ਕਰਦਾ, ਉਹ ਸਿਰੇ ਲਾਈਏ ਜੀ ਦੀ ਵੀ ਸਪੋਰਟ ਕਰਦਾ, ਪੈਗ ਤੇ ਆ ਦੁਸ਼ਮਣੀ ਚ ਕੋਲ ਨਹੀਂ ਕੋਈ, ਜਦੋਂ ਮੂਡ ਬਣੇ ਜਦੋਂ ਸਬੱਬ ਬਣੇ ਪਾ ਲੈਂਦੇ ਆ। ਤਾਂ ਦੋਸਤੋ ਇਸ ਗਾਣੇ ਦਾ ਹੀ ਬਸ ਮੇਨ ਸੀਗੀ ਗੱਲਬਾਤ। ਤਾਂ ਬਾਕੀ ਜੇ ਚੈਨਲ 'ਤੇ ਨਵੇਂ ਨੇ ਲਾਈਕ ਕਰਨ, ਕਮੈਂਟ ਕਰਨ, ਸਬਸਕ੍ਰਾਈਬ ਕਰਨ ਅਤੇ ਬੈਲ ਆਈਕਨ ਨੂੰ ਔਨ ਕਰ ਲੈਣ। ਤੁਹਾਨੂੰ ਪਤਾ ਹੀ ਆ ਤੁਹਾਡੇ ਲਈ ਕੀ ਇੱਥੇ ਆਉਣਾ ਹੈਗਾ ਹੈ, ਬਹੁਤ ਕੁਛ ਆਉਣਾ ਹੈਗਾ ਹੈ। ਧੰਨਵਾਦ ਜੀ।